हाँ जी सत श्री अकाल जी सारिया नूं। अज हैगी 28 तरीक दिन वीरवार, दोपहर दा टाइम हो गया 3:42। अज आपां जावांगे लियोन, दो कंसेनिए आ लियोन दे, ते वापस अपने को शनिवार आ होना आ। एक व्याज जो आपां करती आ वो आपां गए सीगे वैलेंस वाले पार ते, बाद च करदे करदे लियोन तो सोबरा उत्थे सकारी को करके 4 क्लीयंते सीगे, सकारी को करके फिर दोबारा कारी को करके वापस आए टोरिनो, सकारी को कीती ग्रानो, फिर उस तो बाद च इस हफ्ते दे विच विच फिर दोबारा टोरिनो दे फाविया पेंदा एक पासे उत्थे गया ही, उत्थे फाविया चो कारियो कीती, फेरो बलोनिया सकारियो कीती। अज बलदीर 2-3 दिन लंघ गए, इस हफ्ते कजीनो भी हो गया, कामियों का गोमा जड़ा है उसको प्याद हो गया, उत्थे भी फोटो तुहानू पावांगा बाद च एंड दे ब्लॉग दे, वो भी बाद जो उत्थे कजीनो हो गया पर ओ बब्बे ने। हुण आपां तुरे आं ते अपने को गवीदे दे घंटे हैगे 5, 10:30 बजे आपां कामियां खलारना आ, उदों पहला 5 घंटे गवीदा करना। हुण आपां चलांगे टोरिनो, टोरिनो रुकांगे कुरंता चीव के मनु तीरी पोजो करांगे, फिर हो वद तो वद टनल दे आलू बदांगे, देख दे किदा जांदा अपना सारा। ओके जी, मिलते तुहानू नेक्स्ट। एक वीडियो देता ही टिकटॉक ते पाई सी किसी ने, साढ़े वीर ने पाई सी, उत्ते लिखा सीगा भी करमोने दे विच बंदे फड़े गए आ, भी लाइसेंस जिहड़ा हैगा वो मतलब नकल मार दे ही पेपर च। यार बड़ी माड़ी गल आ, इदां दा काम कदे ना करो। मैं ऑनेस्टली तुहानू कहना जिहड़ा बंदा भी वीडियो देखदा, मेरा मकसद यही है चलो मोटिवेशन करिए, जिहड़े बंदे पतेन ते नहीं करदे जां हिम्मत नहीं करदे पे उह बंदे जिहड़ा लाइसेंस करन। पर मैं ऑनेस्टली तुहानू कहना भी तुसीं ना ये काम करो, गलत तरीके नाल लाइसेंस ना लो, लाशा सतारे रहन दो। हुण क्योंकि मैं वह पढ़ता देखता पिया सीगा न्यूज़ ते, वो च भी कहा कि वो शायद वो डॉक्यूमेंट भी अगले कर देने, क्योंकि तुसीं गलत काम करते पे हैं। हुण दूसरे बंदे दा पता करदे पे आ जिहड़ा बंदा टेंते करवा रहा है, जिहड़ा बाहर उहदी यूज़ करदा है। सो मैं यही रेकोमेंड करदा वी दोस्तों, गलत तरीके ना कीता काम हमेशा गलत ही हुंदा आ। यार लाइसेंस लैणा थोड़ी मेहनत करो, थोड़ा टाइम कढ़ो, कोई एड्डी औखी गल नहीं हैगी। आपां हिम्मत ही नहीं करदे, आपां हौसला ही नहीं पाउंदे, आपां पहले ढेरियां ढाई जांदे ते फिर हुण असमानों तो चीज़ां डिगण हो रही हैं यार। सो मैं ये गल कहनी चाहुंना, प्लीज़ रिक्वेस्ट करदा गलत तरीके नाल लाइसेंस लैण की कोशिश ना करो, उहदे नाल तुहाडा बहुत ज़्यादा नुकसान आ। सही तरीके नाल अपना जिहड़ा हैगा लाइसेंस लो, पढ़ो, अपनी तैयारी करो, पेपर दो। बहुत जने यार पंजाबी च पढ़ाउंदे पए आ, इटालियन च पढ़ाउंदे पए आ, कई तरीका च लाइसेंस तुसीं खुद पढ़ना, बी दा तां ਉੱਦਾਂ ਵੀ ਟਰਾਂਸਲੇਸ਼ਨ ਇੰਗਲਿਸ਼ 'ਚ ਆ ਜਾਂਦੀ ਆ। ਸੋ ਮੈਂ ਆਹੀ ਤੁਹਾਨੂੰ ਰਿਕਮੈਂਡ ਕਰਾਂਗਾ, ਪਲੀਜ਼ ਗਲਤ ਤਰੀਕੇ ਨਾਲ ਪਤੇਂਤੇ ਨਾ ਕਰੋ ਵੀਰੋ।
ਨਾ ਤੁਹਾਨੂੰ ਰੂਲਸ ਪਤਾ ਹੋਣੇ ਆ, ਨਾ ਤੁਹਾਨੂੰ ਕੋਈ ਰੈਗੂਲੇਸ਼ਨ ਪਤਾ ਹੋਣਾ ਆ। ਤੁਸੀਂ ਜਿੰਨੇ ਮਰਜ਼ੀ ਕਹੋ ਅਸੀਂ ਪਰਫੈਕਟ ਆ ਗਵੀਦੇ 'ਚ ਜਾਂ ਕਿੱਦਾਂ ਵੀ ਹੈਗਾ ਆ, ਜਿੰਨਾ ਚਿਰ ਤੁਸੀਂ ਥਿਊਰੀ ਨਹੀਂ ਪੜ੍ਹਦੇ, ਕੁਛ ਉਹਦੇ ਬਾਰੇ ਨੌਲੇਜ ਨਹੀਂ ਰੱਖਦੇ ਯਾਰ, ਤੁਸੀਂ ਤਾਂ ਮਿੰਟੋ ਮਿੰਟ ਫੜੇ ਜਾਣਾ ਹੈ। ਕਰ ਵੀ ਲਓਗੇ ਦੋ ਨੰਬਰ 'ਚ ਪਾਸ, ਫਿਰ ਵੀ ਕੀ ਕੀ ਕਰ ਲਓਗੇ ਯਾਰ ਉਹ ਚੀਜ਼ 'ਤੇ, ਤੁਹਾਨੂੰ ਪਤਾ ਹੀ ਲੱਗਣਾ ਕਿੱਥੋਂ ਪਾਸੋ ਕਰਨਾ ਕਿੱਥੋਂ ਨਹੀਂ ਕਰਨਾ, ਕੀ ਕਈ ਗੱਲਾਂ ਹੁੰਦੀਆਂ ਹੈ ਸਮਝਣ ਵਾਲੀਆਂ। ਪਲੀਜ਼ ਮੈਂ ਰਿਕੁਐਸਟ ਕਰਦਾ ਇਸ ਵੀਡੀਓ ਦੇ ਰਾਹੀਂ, ਪਲੀਜ਼ ਜਿੰਨੇ ਵੀ ਬੰਦੇ ਇਟਲੀ 'ਚ ਰਹਿੰਦੇ ਆ, ਗਲਤ ਤਰੀਕੇ ਨਾਲ ਲਾਇਸੈਂਸ ਲੈਣ ਦੀ ਕੋਸ਼ਿਸ਼ ਨਾ ਕਰੋ ਦੋਸਤੋ, ਨਾ ਕਰੋ। ਤੁਸੀਂ ਆਪਣਾ ਨੁਕਸਾਨ ਆਪਣੇ ਮੂਲ 'ਤੇ ਕਰਾਓਗੇ। ਇੱਕ ਸਾਡਾ ਜਾਣਨ ਬੁੱਝਣ ਵਾਲਾ ਵੀ ਸੀਗਾ ਦੋਸਤ, ਕਾਫੀ ਟਾਈਮ ਹੋ ਗਿਆ, ਉਹ ਬਚ ਕੇ ਛੱਡਦੇ ਪੁਲਿਸ ਨੇ, ਇੱਦਾਂ ਹੀ ਫਸਣ ਲੱਗੇ ਸੀਗੇ ਕਲੋਨੀਆ ਸ਼ਹਿਰ। ਸੋ ਵੀਰਿਓ, ਜਾਂ ਕੋਈ ਵੀ ਜਿਹੜਾ ਵੀ ਬੰਦਾ ਜਿਹਦੇ ਕੋਲ ਲਾਇਸੈਂਸ ਨਹੀਂ ਹੈਗੀ ਇਸ ਪ੍ਰੋਬਲਮ ਨਾਲ ਹੈਗਾ ਵਾ, ਉਹਨੂੰ ਮੈਂ ਇਹੋ ਰਿਕੁਐਸਟ ਕਰਦਾ, ਪਲੀਜ਼ ਸਹੀ ਤਰੀਕੇ ਅੱਗੇ ਆਓ, ਸਹੀ ਤਰੀਕੇ ਆਪਣਾ ਲਾਇਸੈਂਸ ਲਓ, ਲੀਗਲ ਰਹੋ, ਕੁਛ ਵੀ ਇਲੀਗਲ ਨਾ ਕਰੋ। ਤੁਸੀਂ ਕਰ ਲਓ ਇੱਥੇ ਨੈਸ਼ਨੈਲਿਟੀਆਂ ਲੈਣੀਆਂ, ਇੱਥੇ ਕੁਝ ਕਰਨਾ, ਜੇ ਤੁਹਾਡੇ 'ਤੇ ਦਨੂੰਚੇ ਇੱਦਾਂ ਦੇ ਹੋਏ ਤਾਂ ਯਾਰ ਤੁਹਾਨੂੰ ਇਹਨਾਂ ਨੇ ਸਿਟੀ ਇਹਨਾਂ ਕੀ ਦੇਣੀਆਂ ਵਾ ਇੱਥੇ ਦੀਆਂ। ਉਹਨਾਂ ਨੇ ਕਹਿਣਾ ਯਾਰ ਇਹਦਾ ਕੰਮ ਵੀ ਰੋਂਗ ਕਰਦੇ ਆ। ਜੇ ਤੁਸੀਂ ਗਲਤ ਤਰੀਕੇ ਨਾਲ ਲਾਇਸੈਂਸ ਕਰੋਗੇ, ਕੁਛ ਕਰੋਗੇ, ਇੱਕ ਤਾਂ ਤੁਹਾਨੂੰ ਨਾ ਪਤਾ ਲੱਗਣਾ ਆ ਕਿੱਦਾਂ ਗਵੀਦਾ ਕਰਨਾ, ਕੀ ਹਿਸਾਬ ਕਿਤਾਬ ਆ, ਦੂਜਾ ਤੁਹਾਡੇ ਜਿਹੜੇ ਰੈਕਡ ਦੇ ਵਿੱਚ ਇਹ ਦਨੂੰਚੇ ਗਿਣੇ ਜਾਣੇ ਆ, ਕੱਲ੍ਹ ਤੁਸੀਂ ਸਿਟੀ ਜਿਹੜਾ ਲੈਣੀ ਆ ਕੁਛ ਲੈਣਾ ਵਾ, ਬਾਬਾ ਤੁਹਾਡੇ ਤਾਂ ਪਹਿਲਾਂ ਹੀ ਦਨੂੰਚੇ ਹੋਏ ਆ ਉੱਤੇ। ਸੋਚੋ, ਇਹ ਗੱਲ ਜ਼ਰੂਰ ਸੋਚਿਓ। ਓਕੇ ਜੀ, ਮਿਲਦੇ ਤੁਹਾਨੂੰ ਨੈਕਸਟ ਵੀਡੀਓ। ਕਰਤਾ ਹੁਣ ਆਪਾਂ ਪਹੁੰਚ ਜਾਣਾ ਫਰਾਂਸ, ਨਿਕਲਦੇ ਸਾਰ ਹੀ ਆਪਾਂ ਰਿਪੋਜ਼ੋ ਕਰਨਾ, ਕਿਉਂਕਿ ਆਪਣੇ ਕੋਲ ਸਿਰਫ ਕੁਰਾਂਤਾ ਮਿਨੂਤੀ ਦਾ ਗਵੀਦਾ ਆਇਆ ਸਾਰਾ। ਓਏ ਯਾਰ, ਉਹ 'ਚ ਵੀ 35 ਮਿੰਟ ਦਾ ਹੈ, ਚਲੋ ਦੇਖਦੇ ਕਿੱਦਾਂ ਹੁੰਦਾ। ਓਕੇ ਜੀ, ਮਿਲਦੇ ਤੁਹਾਨੂੰ ਨੈਕਸਟ। ਨਾਲ ਹੀ ਪਰਕੇਜੋ ਆ ਜਾਂਦੀ ਆ, ਬੜੀ ਠੰਡੀ ਹਵਾ ਚੱਲਦੀ ਵੀ ਇੱਥੇ। ਮਾਮਾ ਮੀਆਂ ਕਿਹਾ ਫਰੇਦ ਤੋਂ ਤੁਹਾਨੂੰ ਮੈਂ ਦਿਖਾਉਂਦਾ ਵੀ ਉਹ ਖੁੱਲ੍ਹਾ ਸ਼ਹਿਰ ਵਧੀਆ ਪੋਸਟ ਸਾਰੀਆਂ ਮੰਤਾਣੀਆਂ, ਪਰ ਹਨੇਰੇ ਕਰਕੇ ਦੇਖਦਾ ਕੁਛ ਨਹੀਂ ਇੱਥੇ। ਓਕੇ ਜੀ, ਖਤਮ ਹੋ ਗਿਆ ਅਤੇ ਹੁਣ ਚੱਲਾਂਗੇ ਜਿੱਧਰ ਜਾਣਾ ਹੈ। ਹਨੇਰਾ ਪਿਆ ਹੋਇਆ ਅਜੇ, ਮੈਂ ਸੋਚਦਾ ਸੀ ਕਫੇ ਵਾਲਾ ਖੁੱਲ੍ਹ ਜਾਂਦਾ, ਪਰ 6 ਵਜੇ ਖੁੱਲ੍ਹਣਾ, 6 ਵਜੇ ਮੈਂ ਤੁਰਨਾ ਹੈ। ਚਲੋ ਕੋਈ ਨਹੀਂ, ਨੈਕਸਟ ਅੱਗੇ ਦੇਖਦੇ ਹਾਂ ਜਾ ਕੇ। ਅਤੇ ਓਕੇ ਜੀ, ਗੁੱਡ ਮੋਰਨਿੰਗ ਜੀ ਸਾਰਿਆਂ ਨੂੰ, ਨਵਾਂ ਦਿਨ ਸ਼ੁਰੂਆਤ ਹੋ ਗਈ ਹੈ ਦਿਨ ਦੀ। ਪਰਮਾਤਮਾ ਵਧੀਆ ਵਧੀਆ ਕਢਾਵੇ ਅਤੇ ਵਾਪਸ ਆਪਣੇ ਫਿਰ ਡਾਲੀਆ ਮੁੜੀਏ। ਓਕੇ ਜੀ, ਮਿਲਦੇ ਹਾਂ ਨੈਕਸਟ ਤੁਹਾਨੂੰ।
ਦੇਣਾ ਆ ਜੇ ਜੜ ਦੇਣਾ ਆ ਜੜ ਤੇ ਟਾਈਮ ਹੋ ਗਿਆ ਸਵੇਰ ਦੇ 8 ਦਾ ਤੇ ਲਿਓਨ ਨੂੰ ਗੱਡੀਆਂ ਚੀਜ਼ਾਂ ਜਾਣ ਡਈਆਂ ਪੂਰੀਆਂ ਟ੍ਰੈਫਿਕ ਦੇ ਨਾਲ ਪਰ ਆਪਾਂ ਲਿਓਨ ਤੋਂ ਪਹਿਲਾਂ ਪਹਿਲਾਂ ਹੀ ਮੁੜ ਜਾਣਾ ਆ ਸ਼ੀਤਾ ਨੂੰ ਮਰੋ ਚੀਨ ਕੋਏ ਉਹ ਤੋਂ ਬਾਅਦ 'ਚ ਆਪਾਂ ਜਾਵਾਂਗੇ ਇੱਕ ਪਾਸੇ ਕਿਲੋਮੀਟਰ ਉੱਥੇ ਸਕਾਰੀ ਕਿਉਂ ਕਰਾਂਗੇ ਪਹਿਲੀ ਪੋਸਟ ਤੋਂ ਓਕੇ ਜੀ ਮਿਲਦੇ ਤੁਹਾਨੂੰ ਨੈਕਸਟ ਆਪਣਾ ਹੋ ਗਿਆ ਜੀ ਪ੍ਰੇਲ ਪਹਿਲਾ ਜਿਹੜਾ ਸਕਾਰੀ ਕੋ ਹੁਣ ਆਪਾਂ ਜਾਂਦੇ ਪਏ ਹਾਂ ਦੂਜੇ ਸਕਾਰੀ ਕੋ ਵੱਲ ਅਤੇ ਮੈਸੇਜ ਆਇਆ ਵਾ ਕਿ ਆਪਾਂ ਜਦੋਂ ਵਾਪਸ ਆਉਣਾ ਵਾ ਆਪਾਂ ਮੱਕੀ ਕਾਰੀ ਕਿਉਂ ਕਰਨੀ ਮੱਕੀ ਜਿਹੜੀ ਕਾਰੀ ਕਿਉਂ ਕਰਨੀ ਉਹ ਆਪਾਂ ਵਾਪਸੀ ਵਾਲੇ ਰਸਤੇ ਦੇ ਵਿੱਚ ਹੀ ਕਾਰੀ ਕਿਉਂ ਕਰ ਲੈਣੀ ਅਤੇ ਨਵਲਾਰੇ ਆਪਾਂ ਜਿਹੜੀ ਮੱਕੀ ਉਸ ਕਾਰੀ ਕਿਉਂ ਕਰਾਂਗੇ ਬਾਅਦ 'ਚ ਅਤੇ ਹੁਣ ਆਪਾਂ ਪਹੁੰਚੀਏ ਪਹਿਲਾਂ ਤਾਂ ਦੂਜੇ ਸਕਾਰੀ ਕਿਉਂ 'ਤੇ ਫਿਰ ਆਪਾਂ ਅੱਜ ਨਾਲ ਨਾਲ ਗੱਲ ਕਰਾਂਗੇ ਜਿਹੜੇ ਆਪ ਕਈ ਬੰਦੇ ਜਿੱਦਾਂ ਇਲੀਗਲ ਪਤੇਨ ਤੇ ਨੂੰ ਜਿਹੜਾ ਭੱਜ ਕੇ ਪੈਣ ਦੀ ਕੋਸ਼ਿਸ਼ ਕਰਦੇ ਆ ਕਿ ਯਾਰ ਸਾਡਾ 2 ਨੰਬਰ 'ਚ ਲਾਈਸੈਂਸ ਬਣ ਜੇ ਉਹ ਟੋਪਿਕ ਨੂੰ ਆਪਾਂ ਕੰਟੀਨਿਊ ਰੱਖਾਂਗੇ ਆਪਣੇ ਵਲੌਗ ਦੇ ਵਿੱਚ ਅਤੇ ਡਿਸਕਸ਼ਨ ਕਰਾਂਗੇ ਕਿ ਕੱਲ੍ਹ ਤੋਂ ਆਪਾਂ ਇਹ ਗਲਤ ਸਟੈਪ ਨਾ ਚੱਕੀਏ ਓਕੇ ਜੀ ਮਿਲਦੇ ਤੁਹਾਨੂੰ ਨੈਕਸਟ ਸਕੋਂਦੋ ਸਕਾਰੀ ਕਦੇ ਸਾਡਾ ਵੀ ਦਾ ਲੱਗੂ ਆਪਾਂ ਵੀ ਇੰਡੀਆ ਜਾਵਾਂਗੇ ਲੈ ਵੀ ਪਹਿਲਾਂ ਇੰਡੀਆ ਤੋਂ ਸੋਚਦੇ ਹੁੰਦੇ ਸੀ ਬਾਹਰ ਨੂੰ ਕਦੋਂ ਆਵਾਂਗੇ ਤਾਂ ਹੁਣ ਇੱਦਾਂ ਲੱਗਦਾ ਵੀ ਬਾਹਰ ਕਦੋਂ ਜਾਵਾਂਗੇ ਜਾਂਦਾ ਓਕੇ ਜੀ ਆ ਗਏ ਆਟੋ ਸਟਰਾਦੇ ਅਤੇ ਮਿਲਦੇ ਤੁਹਾਨੂੰ ਨੈਕਸਟ ਥੋੜ੍ਹਾ ਹੀ ਰਹਿ ਗਿਆ ਹੁਣ ਇੱਥੋਂ 12 ਕਿਲੋਮੀਟਰ ਹੈਗੇ ਟਰਾਂਸਪੋਰਟ ਦਾ ਤੋਰੇ ਫਿਊਇਤ ਲਿਓਨ ਦੇ ਵਿੱਚ ਆ ਉਹ ਟਰੱਕ ਵਾਲਾ ਭਾ ਕਰੇ ਦੀ ਉਹ ਗਰੁੱਪ ਵਾਲਾ ਆ ਇਟਾਲੀਆ ਦਾ ਮਿਲਿਆ ਵਧੀਆ ਸੀ ਬੰਦਾ ਇਟਾਲੀਆ ਨਹੀਂ ਸੀਗਾ ਅਤੇ ਹੁਣ ਆਪਾਂ ਇੱਥੋਂ ਨਿਕਲਾਂਗੇ ਓਕੇ ਜੀ ਮਿਲਦੇ ਤੁਹਾਨੂੰ ਨੈਕਸਟ ਆਟੋ ਸਟਰਾਂਡ 'ਤੇ ਲਓ ਜੀ ਆਪਾਂ ਫਿਰ ਫੜ ਲਿਆ ਵਾ ਬਹੁਤ ਹੀ ਆਟੋ ਸਟਰਾ ਦਾ ਵਾਪਸੀ ਜਾਣ ਨੂੰ ਐਤ ਫਿਰ ਆਪਾਂ ਏਅਰਪੋਰਟ ਦੇ ਕੋਲ ਆ ਗਏ ਉਹ ਜਹਾਜ ਇੱਕ ਹੋਰ ਪਿਆ ਉੱਧਰ ਪਤਾ ਨਹੀਂ ਦੇਰ ਲੱਗ ਰਹੀ ਗਰਮੀ ਹੋ ਹੀ ਜਾਂਦੀ ਅੱਜ ਹਾਂਜੀ ਲਓ ਵੀ ਆਪਾਂ ਆ ਗਏ ਹਾਂ ਸਕਾਰੀ ਕੋ ਹੋ ਗਿਆ ਜੀ ਸਾਰਾ ਹੁਣ ਕਾਰੀ ਕੋ ਵੱਲ ਤੁਰੇ ਹਾਂ ਉਹੀ ਲਿਓਨ ਏਅਰਪੋਰਟ ਦੇ ਕੋਲ ਆ ਗਏ ਇੱਥੋਂ ਲਿਓਨ ਏਅਰਪੋਰਟ ਤੋਂ ਇਟਲੀ ਦਾ ਰਸਤਾ ਕੋਈ 3 ਕੁ ਘੰਟੇ ਦਾ ਆ ਜ਼ਿਆਦਾ ਨਹੀਂ ਹੈਗਾ ਉੱਦਾਂ ਪਰ ਆਪਾਂ ਹੁਣ ਇੱਕ ਥਾਂ ਜਾਵਾਂਗੇ ਉੱਥੋਂ ਫਿਰ ਬਾਅਦ 'ਚ ਅੱਗੇ ਨੂੰ ਤੁਰਾਂਗੇ ਸ਼ੈਂਬਰੀ ਤੋਂ ਪਹਿਲਾਂ ਪਹਿਲਾਂ ਇੱਕ ਪਿੰਡ ਆ ਉੱਥੇ ਕਾਰੀ ਕੋ ਕਰਾਂਗੇ ਅਤੇ ਤੁਰਾਂਗੇ ਅਤੇ ਗੱਲ ਆਪਾਂ ਕਰਦੇ ਸੀ ਜਿਹੜੇ ਬੰਦੇ ਗਲਤ ਤਰੀਕੇ ਨਾਲ ਲਾਇਸੈਂਸ ਲੈਂਦੇ ਆ ਗੱਲ ਉਹ ਹੀ ਆ ਮੈਂ ਸੋਚਦਾ ਸੀ ਗੱਲ ਦਾ ਕਿ ਹੁਣ ਇੱਕ ਬੰਦਾ ਪੜ੍ਹ ਕੇ ਲੈਂਦਾ ਲਾਇਸੈਂਸ ਉਹਨੂੰ ਕਿੰਨਾ ਬੰਦੇ ਨੂੰ ਕੌਨਫੀਡੈਂਸ ਹੁੰਦਾ ਬੰਦਾ ਕਹਿੰਦਾ ਯਾਰ ਮੈਂ ਆਪਣੀ ਮਿਹਨਤ ਕੀਤੀ ਮਿਹਨਤ ਕਰਕੇ ਆਪਣਾ ਮੈਂ ਲਿਆ ਹੁਣ ਕੁਝ ਜਿਹੜੇ ਆ ਜਿਹੜੇ ਬੰਦੇ ਇੱਦਾਂ ਸ਼ੋਰਟਕੱਟ ਭਾਲਦੇ ਆ ਸ਼ੋਰਟਕੱਟ ਲੱਭਦੇ ਆ ਉਹ ਬਾਅਦ ਵਿੱਚ ਤੁਹਾਨੂੰ ਉਹਨਾਂ ਕੌਨਫੀਡੈਂਸ ਨਹੀਂ ਆਉਂਦਾ ਹੈਗਾ ਸਮਝਦੇ ਗੱਲ ਗੱਲ ਲਾਇਸੈਂਸ ਦੀ ਨਹੀਂ ਹੈਗੀ ਗੱਲ ਜ਼ਿੰਦਗੀ ਜੀਣ ਦੀ ਵੀ ਆ ਸੋ ਮੈਂ ਤਾਂ ਇਹੋ ਹੀ ਕੋਸ਼ਿਸ਼ ਕਵਾਂਗਾ ਕਿ ਤੁਸੀਂ ਕਰੋ ਕਿ ਜੋ ਵੀ ਹੈਗਾ ਉਹਨੂੰ ਤੁਸੀਂ ਸਹੀ ਤਰੀਕੇ ਨਾਲ ਆਪਣਾ ਪੜ੍ਹ ਕੇ ਉਹ ਲਾਇਸੈਂਸ ਕਰੋ ਸੋ ਇਸ ਕਰਕੇ ਗਲਤ ਤਰੀਕਾ ਨਾ ਯੂਜ਼ ਕਰੋ ਬਾਅਦ 'ਚ ਲੇਜੀਆਂ ਦਾ ਨਹੀਂ ਪਤਾ ਲੱਗਦਾ
ਗੱਲਾਂ ਬਾਤਾਂ ਦਾ ਨਹੀਂ ਪਤਾ ਲੱਗਦਾ ਤੇ ਕੰਧਾਂ ਹੀ ਟੱਕਰਾਂ ਮਾਰਦੇ ਹੁੰਦੇ ਆ। ਸੋ ਇਸ ਕਰਕੇ ਸ਼ਾਰਟਕੱਟ ਜਿਹੜਾ ਨਾ ਉਹਨੂੰ ਥੋੜ੍ਹਾ ਜਿਹਾ ਘਟਾਓ, ਥੋੜ੍ਹਾ ਬਹੁਤਾ ਮਾੜਾ ਮੋਟਾ ਹੀ। ਹੁਣ ਯਾਰ ਮੈਂ ਓਨੈਸਟਲੀ ਬੰਦੇ ਨੂੰ ਜਾਣਦਾ, ਇੱਕ ਨੂੰ ਮੈਂ ਵੀਰ ਆ, ਇੱਕ ਮੈਨੂੰ ਜਾਣਦਾ ਵਾ, ਉਹ ਭਾ ਸ਼ਤਾਲੇ 'ਚ ਕੰਮ ਕਰਦਾ, ਮੈਂ ਤੁਹਾਨੂੰ ਮਿਲਾ ਵੀ ਦੇਵਾਂਗਾ ਜੇ ਕਿਤੇ ਮਿਲਿਆ ਮੈਨੂੰ। ਉਹਨੇ ਦਿਲਾਂ ਚੀਕੂ ਚੀ ਕੀਤਾ, ਸ਼ਤਾਲੇ 'ਚ ਕੰਮ ਕਰਦਾ ਭਾ, ਬੋਲਾ ਪੜ੍ਹਿਆ ਲਿਖਿਆ ਵੀ ਠੀਕ ਪਤਾ ਨਹੀਂ ਕਿੱਦਾਂ, ਪਰ ਉਹਨੇ ਦਿਲਾਂ ਚੀਕੂ ਚੀ ਕੀਤਾ ਅਤੇ ਕੀਤਾ ਵੀ ਵਿਹਲੇ ਹਾਲੇ 'ਚ ਪਾਸ। ਸੋ ਇਸ ਕਰਕੇ ਡਜ਼ਨਟ ਮੈਟਰ ਤੁਹਾਨੂੰ ਪੜ੍ਹਾਈ ਆਉਂਦੀ ਆ ਕਿ ਨਹੀਂ ਆਉਂਦੀ ਆ, ਇਹ ਇੱਕ ਟ੍ਰਿਕਾਂ ਹੀ ਹੁੰਦੀਆਂ ਆ ਬੰਦੇ ਨੂੰ ਸਿੱਖ ਲੈਣੀਆਂ ਹੁੰਦੀਆਂ, ਬਾਅਦ 'ਚ ਬੰਦੇ ਦਾ ਫਾਚੀ ਲੈ ਜਾਂਦਾ, ਬੰਦਾ ਕਰ ਲੈਂਦਾ, ਕੋਈ ਐਡੀ ਘਬਰਾਉਣ ਦੀ ਗੱਲ ਨਹੀਂ। ਪੋਜ਼ਿਟਿਵ ਰਹੋ, ਜੇ ਬੰਦਾ ਰਹਿ ਵੀ ਜਾਂਦਾ ਦਿਲ ਨਾ ਛੱਡੋ, ਫਿਰ ਦੁਬਾਰਾ ਟਰਾਈ ਕਰ ਲਓ ਕਿ ਫਿਰ ਕੀ ਹੋਊਗਾ, ਜ਼ਿੰਦਗੀ ਆ। ਡਿੱਗਦੇ ਵੀ ਉਹ ਹੀ ਬੰਦੇ ਆ ਜਿਹੜੇ ਬੰਦੇ ਮੈਦਾਨ ਦੇ ਵਿੱਚ ਛਾਲਾਂ ਮਾਰਦੇ ਆ, ਜਿਨ੍ਹਾਂ ਨੇ ਕਦੀ ਮੈਦਾਨ 'ਚ ਛਾਲ ਹੀ ਨਹੀਂ ਮਾਰੀ ਉਹਨਾਂ ਨੂੰ ਢਹਿਣ ਦਾ ਵੀ ਕੀ ਪਤਾ ਅਤੇ ਉਹਨਾਂ ਨੂੰ ਹਾਰਨ ਦਾ ਵੀ ਕੀ ਪਤਾ। ਜਿਹੜਾ ਬੰਦਾ ਹਮੇਸ਼ਾ ਇਹ ਹੀ ਸੋਚਦਾ ਰਹਿੰਦਾ ਯਾਰ ਮੇਰੀ ਸਿਕਿਉਰਿਟੀ ਰਹੇ, ਮੈਂ ਇੱਦਾਂ ਇੱਦਾਂ ਮੇਰੇ ਕੋਲ ਇੰਨਾ ਇੰਨਾ ਹੋ ਜਾਏ ਮੈਂ ਸੇਫ ਹਾਂ ਇੰਨੇ 'ਚ, ਤਾਂ ਬਸ ਫਿਰ ਉਹਨੇ ਜੋਗੇ ਰਹਿ ਜਾਂਦਾ, ਕੁਛ ਵਾਧੂ ਤਾਂ ਨਹੀਂ ਉਹ ਜ਼ਿੰਦਗੀ 'ਚ ਕਰ ਪਾਉਂਦਾ। ਸੋ ਕੋਸ਼ਿਸ਼ ਕਰੋ ਠੀਕ ਤਰੀਕੇ ਨਾਲ, ਸਹੀ ਤਰੀਕੇ ਨਾਲ ਆਪਣਾ ਪਤੀਨਤੇ ਕਰੋ, ਵਧੀਆ ਪਾਸ ਹੋਵੋ, ਅੱਗੇ ਵਧੋ। ਅਤੇ ਚਲੋ ਹੁਣ ਆਪਾਂ ਨੈਕਸਟ ਗਾਂ ਕਿਸੇ ਆਟੋ ਕਰਿਆਲ 'ਤੇ ਰੁਕਦੇ ਹਾਂ, ਉੱਥੋਂ ਫਿਰ ਦੇਖਦੇ ਹਾਂ ਕੁਝ ਖਾਣੇ ਪੀਣੇ ਆ, ਅਤੇ ਨਾਲੇ ਰਿਮੋਰ ਕੀ ਉਹ ਪ੍ਰਿਪਰਾ ਤੋਂ ਕਰਦੇ ਹਾਂ। ਓਕੇ ਜੀ, ਮਿਲਦੇ ਵੀ ਨੈਕਸਟ ਤੁਹਾਨੂੰ। ਮਿੱਤਰੋ ਕਾਫੇ ਛਪੇ ਲਈ ਆ ਸ਼ੱਕ, ਗਰਮੀ ਬੜੀ ਹੋ ਗਈ ਯਾਰ, ਠੰਡ ਵੀ ਲੱਗਦੀ ਗਰਮੀ ਵੀ ਲੱਗੀ ਜਾਂਦੀ, ਅੱਜ ਮੌਸਮ ਕਿੱਦਾਂ ਦਾ ਹੋ ਗਿਆ। ਹੈਲੋ ਰਾ, ਹੁਣ ਚੱਲਦੇ ਹਾਂ ਆਪਾਂ ਆਪਣੇ ਕਾਮਿਆਂ 'ਚ, ਆਪਾਂ ਲਿਆਉਣ ਤੋਂ ਮੋਹਰਲੇ ਬੰਨੇ ਆ ਕੇ ਆਟੋ ਕਰੇ ਲਾਉਂਦੀ, ਵਾਹ ਵੱਡੀ ਆ ਇਹ, ਉਹ ਆਪਣਾ ਲੱਗਾ ਘੋੜਾ ਅਤੇ ਕਾਫੀ ਇੱਥੇ ਹੈਗੀ ਆ ਉਸ ਤੋਂ ਬਹੁਤ ਵਧੀਆ। ਸਾਹਮਣੇ ਹੈਗੀ ਆਟੋ ਗ੍ਰਿਲ ਅਤੇ ਵਧੀਆ ਪੋਸਟ। ਓਕੇ ਜੀ, ਮਿਲਦੇ ਨੈਕਸਟ ਤੁਹਾਨੂੰ। ਜਿਹੜਾ ਸ਼ੈੱਲ ਵਾਲਾ ਪੰਪ ਸੀ ਨਾ, ਉੱਥੋਂ ਆਪਾਂ ਲਿਆ ਜੀ ਇੱਕ ਅਤੇ ਲਿਖਿਆ ਟਰੱਕਰ, ਅਤੇ ਇਹਨੂੰ ਆਪਾਂ ਅੱਜ ਇੰਸਟਾਲ ਕਰਾਂਗੇ, ਜਿਹੜੇ ਸੀਗਾ ਇਹਨੂੰ ਆਪਾਂ ਇੰਸਟਾਲ ਕਰਾਂਗੇ ਆਪਣੇ ਕਾਮਿਆਂ ਦੇ, ਉੱਥੇ ਕੋਰਨਰ 'ਚ ਲਾਵਾਂਗੇ ਫਿਰ ਤੁਹਾਨੂੰ ਦਿਖਾਉਣਾ ਲਾਂਗੇ। ਲਓ ਜੀ ਹੋ ਗਿਆ ਆਪਣਾ ਇੰਸਟਾਲ ਟਰੱਕਰ, ਵਧੀਆ ਲੱਗਦਾ ਬਾਹਰ ਜਾਣ ਦੀ ਹੁਣ ਮੇਰੀ ਹਿੰਮਤ ਨਹੀਂ, ਜਾਊਂਗਾ ਫਿਰ ਬਣਾਊਂਗਾ ਵੀਡੀਓ ਬਾਹਰ ਦੀ, ਠੀਕ ਹੈ ਵਧੀਆ ਲੱਗਦਾ ਖਰਾ। ਇੱਕ ਹੁਣ ਇੱਥੇ ਟਾਲੀਆ ਦਾ ਵੀ ਲਾਵਾਂਗੇ, ਇੱਕ ਟਾਲੀਆ ਦਾ ਇੱਕ ਸ਼ਹਿਰ ਜਿੱਥੇ ਯੂਰਪ ਲਿਖਿਆ ਹੁੰਦਾ ਉਹ ਵੀ ਲਾਵਾਂਗੇ। ਓਕੇ ਜੀ, ਪਹਿਲੇ ਤਾਂ ਬਾਰ ਤੇ ਬਹੁਤ ਵਧੀਆ ਆ ਇੱਥੇ ਬਣਾਇਆ ਇਹਨਾਂ ਨੇ। ਚਲੋ ਹੁਣ ਕਿਤੇ
ਬੰਦਾ ਗੱਡੀ ਤੇ ਆਵੇ ਤੇ ਫੇਰ ਤੇ ਬੰਦਾ ਰੁਕੇ ਸ਼ੈਂਬਰੀ ਸ਼ਹਿਰ ਦੇ ਕੋਲ ਕੋਲ ਜਿਹੜੀ ਆ ਲਾਗੋ ਲੁਗੋਈ ਪੈਂਦੀਆਂ ਬਹੁਤ ਬਹੁਤ ਸੋਹਣੀਆਂ ਆ ਜੇ ਬੰਦੇ ਨੇ ਕਿਤੇ ਘੁੰਮਣ ਆਉਣਾ ਹੋਵੇ ਨਾ ਬੜੀਆਂ ਬਹੁਤ ਵੈਲ ਸਪਾਸੀ ਹੋਇਆ ਆ ਵੀ ਰੋਡ ਬਹੁਤ ਸੋਹਣਾ ਆ ਬਹੁਤ ਜ਼ਿਆਦਾ ਸੋਹਣਾ ਰੋਡ ਆ ਨਾਲੇ ਇੱਥੇ ਬਹੁਤ ਵਧੀਆ ਵਧੀਆ ਹੈਗੀਆਂ ਦੇਖਣ ਨੂੰ ਚੀਜ਼ਾਂ ਓਕੇ ਜੀ ਤੁਹਾਨੂੰ ਮਿਲਦੇ ਨੇ ਠੀਕ ਆ ਕਹਿੰਦੇ ਵਧੀਆ ਇੱਥੋਂ ਹੀ ਕਾਰੀ ਕੋ ਕਰਕੇ ਮਿੰਟੋ ਮਿੰਟ ਤੋਰ ਦਿੰਦੇ ਜ਼ਿਆਦਾ ਲੰਮਾ ਵਾਲੇ ਚੱਕਰ ਨਹੀਂ ਹੁੰਦੇ ਪਰ ਇਹ ਬਹੁਤ ਬਿਜੀਐਸਟ ਆ ਸਾਡਾ ਇੱਕ ਤੀਸਤੀ ਜਿਹੜਾ ਹੈਗਾ ਉਹਨੇ ਕਾਰੀ ਕੋ ਕੀਤਾ ਸੀਗਾ ਇਸ ਹਫ਼ਤੇ ਮੰਗਲਵਾਰ ਇੱਥੋਂ ਸਾਡਾ ਇੱਕ ਡਰਾਈਵਰ ਨੇ ਇੱਥੋਂ ਕਾਰੀ ਕੀਤਾ ਸੀ ਮੰਗਲਵਾਰ ਦਾਦਾ ਜੀ ਕਹਿੰਦਾ ਵੀ 4:30 ਵਜੇ ਬੰਦ ਕਰ ਦਿੰਦੇ ਆ ਪਰ ਆਪਾਂ ਚਲੋ ਟਾਈਮ ਨਾਲ ਆ ਗਏ ਹੁਣ ਦੇਖਦੇ ਹਾਂ ਕਿੱਦਾਂ ਹੁੰਦੀ ਕੀ ਹਿਸਾਬ ਤਾਂ ਬਣਦਾ ਅਤੇ ਆਪਣੇ ਕੋਲ ਹੈਗੇ 5 ਘੰਟੇ ਤੱਕ ਵੀ ਦਾ ਇੱਥੋਂ ਆਪਾਂ ਖਿੱਚਾਂਗੇ ਟਰੱਕ ਫਿਰ ਚੰਗੀ ਤਰ੍ਹਾਂ ਜਦਾ ਇੱਕ ਵਾਰੀ ਮਾੜਾ ਜਿਹਾ ਵਜੇ ਕਾਰੀ ਕੋ ਫਿਰ ਆਪਾਂ ਇਡਲੀ ਲੰਘ ਕੇ ਫਿਰ ਕਿਤੇ ਰਿਪੋਜ਼ ਕਰਾਂਗੇ ਵੇਖਾਂਗੇ ਹੋ ਸਕਿਆ ਅਤੇ ਕੱਲ੍ਹ ਕੱਲ੍ਹ ਦੇ ਵਿੱਚ ਵਿੱਚ ਉੱਥੇ ਆਪਾਂ ਸਕਾਰੀ ਕੋ ਵੀ ਕਰਾਂਗੇ ਨਵਲਾਰੇ ਕੋਈ ਅੱਗੇ ਵੇਖਦੇ ਹਾਂ ਕਿੱਦਾਂ ਸਿਚੁਏਸ਼ਨ ਆਉਂਦੀ ਆ ਓਕੇ ਜੀ ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਛੇਤੀ ਹੋ ਸਕਦਾ ਇਡਲੀ ਵੱਲ ਨੂੰ ਵਧਾਂਗੇ ਦੇਖਦੇ ਹਾਂ ਕਿੱਦਾਂ ਹੁੰਦੀ ਫਿਰ ਕਿ ਟਾਈਮ ਵੀ ਹੋ ਗਿਆ ਪਰ ਫਿਰ ਵੀ ਆਪਣੇ ਤੋਂ ਹੈ ਅੱਜ ਟਾਈਮ ਵਿਦਾ ਕਰਨ ਦਾ ਪਰ ਸਾਈਡ ਦੇ ਵਿਊ ਬੜਾ ਸੋਹਣਾ ਇੱਥੇ ਤਾਂ ਉਹਨਾਂ ਦਿਖਾਉਣਾ ਹੈ ਬੜਾ ਹੀ ਘੈਂਟ ਜਿਹਾ ਵਿਊ ਆ ਇੱਥੇ ਬਹੁਤ ਸੋਹਣਾ ਲੱਗਦਾ ਪਿਆ ਆ ਜਿਹੜਾ ਏਰੀਆ ਟੂਰਿਸਟ ਪਲੇਸ ਮੈਨੂੰ ਲੱਗਦੀ ਹੈ ਜਿੱਦਾਂ ਮੋਟਰਸਾਈਕਲ ਕੈਂਪਰਾਂ ਵਗੈਰਾ ਵੀ ਬਹੁਤ ਆ ਇੱਧਰ ਜਿੱਦਾਂ ਇਹ ਕਾਫੀ ਲੰਬਾ ਇੱਦਾਂ ਨਾਲ ਹੀ ਜਾਂਦੀ ਆ ਆਹ ਜਿਹੜੀ ਲਾਗੋ ਜੀ ਆ ਆਹ ਰੋਡ ਜਿਹੜਾ ਨਾਲ ਹੀ ਜਾਂਦਾ ਲਾਗੋ ਦੇ ਪਰਲੇ ਬੰਨੇ ਮੁਲਤਾਨੀਆਂ ਬਹੁਤ ਸੋਹਣਾ ਲੱਗਣ ਡੀ ਕੁਦਰਤ ਦੇ ਬੜੇ ਟੌਪ ਦੇ ਨਜ਼ਾਰੇ ਆ ਜਗ੍ਹਾ 'ਤੇ ਬੜੀ ਬੈਲਸ ਪਾਸੀ ਆ ਇਹ ਓਕੇ ਜੀ ਮਿਲਦੇ ਵੀ ਤੁਹਾਨੂੰ ਨੈਕਸਟ ਲਓ ਵੀ ਮਿੱਤਰੋ ਇਹ ਆ ਸ਼ੈਂਬਰੀ ਦੇ ਕੋਲ ਜਿਹੜਾ ਪਿੰਡ ਆ ਜਦੋਂ ਸ਼ੈਂਬਰੀ ਸ਼ਹਿਰ ਤੋਂ ਮੂਹਰੇ ਹੁੰਦੇ ਆ 10ਵੇਂ ਉਸ਼ੀਤੇ 'ਤੇ ਆ ਕੇ ਕੁਆਜ਼ੀ ਕੋਈ ਤੁਸੀਂ ਲਾ ਲਓ ਵੀ 25 ਕਿਲੋਮੀਟਰ ਏਰੀਏ ਦੇ ਵਿੱਚ ਵਿੱਚ ਆ ਪੈਂਦੀ ਲਾਗੋ ਜੀ ਸਾਈਡ 'ਤੇ ਬਹੁਤ ਵਧੀਆ ਕੈਂਪੇਨਿੰਗ ਕਰਨ ਨੂੰ ਬਣਿਆ ਜਿੱਦਾਂ ਇੱਥੇ ਸਾਰਾ ਬੜੇ ਸੋਹਣੇ ਸਪਾਸੀ ਅੱਗੇ ਬਹੁਤ ਬਹੁਤ ਸੋਹਣੀ ਜਗ੍ਹਾ ਆ ਇਹ ਬਹੁਤ ਵਧੀਆ ਆ ਵਿਊ ਇੱਥੇ ਦਾ ਉਹ ਸਾਹਮਣੇ ਅਸੀਂ ਹੁਣ ਫੋਨ 'ਤੇ ਚੜ੍ਹਾਂਗੇ ਤਾਂ ਫੋਨਾਂ ਉੱਪਰਾਂ ਦੀ ਵੈਸੇ ਉੱਦਾਂ ਗਵੀਦਾ ਕਰਦੇ ਫੋਨ ਯੂਜ਼ ਕਰਨਾ ਚਾਹੀਦਾ ਨਹੀਂ ਬਾਹਰ ਉਹ ਬੰਬੇ ਨੇ ਹੁਣ ਸੁਣੋ ਸਟ੍ਰਾਡਾ ਪ੍ਰਿੰਸੀਪਲ
ਆਏ ਤੇ ਅਲੋਰਾ ਆ ਦੇ ਬਹੁਤ ਕੈਂਟ ਬਣਿਆ ਆ ਵੀਊ ਇੱਧਰ ਆ ਦੇਖੇ ਬਹੁਤ ਬਹੁਤ ਵਧੀਆ ਲੱਗਦਾ ਇੱਧਰ ਵੀਊ ਆ ਆ ਵੀ ਅਗਲੇ ਬੰਨੇ ਫੇਰ ਕੈਂਪਿੰਗ ਕਰਨ ਨੂੰ ਇੱਥੇ ਵੀ ਜਗ੍ਹਾ ਹੋਰ ਬਣਾਈ ਆ ਓਕੇ ਜੀ ਮਿਲਦੇ ਫਿਰ ਤੁਹਾਨੂੰ ਆਟੋ ਸਟਰਾਦੇ ਕੋ ਜਾ ਕੇ इटली ਦੇ ਕੋਲ ਹੀ ਆ ਪਰ ਆ ਜਿਹੜਾ ਰੋਡ ਮੈਨੂੰ ਬਹੁਤ ਵਧੀਆ ਲੱਗਦਾ ਆ ਕੋਰਾਂਤਾ 3 ਬਹੁਤ ਜਿੱਦਾਂ ਜਦੋਂ ਸ਼ੈਂਬਰੀ ਸ਼ਹਿਰ ਛੱਡਦੇ ਆ ਸ਼ੈਂਬਰੀ ਸ਼ਹਿਰ ਛੱਡ ਕੇ ਟਨਲ ਤੱਕ ਜਾਂਦੇ ਆ ਨਾ ਮਤਲਬ ਬਹੁਤ ਹੀ ਸੋਹਣਾ ਰੋਡ ਆ ਇਹ ਇੱਕ ਟ੍ਰੈਫਿਕ ਘੱਟ ਆ ਰੋਡ ਵੀ ਠੀਕ ਆ ਤੇ ਆਲੇ ਦੁਆਲੇ ਨਾ ਜਿਹੜੀਆਂ ਆ कुदरती व्यू बहुत वधिया इत्थे दा बहुत सोहना रोड है बहुत प्याजिया रोड है ते देखो किन्ने वधिया पहाड़ लगन डे आ किन्ना वधिया बणिया तुहानू मैं दिखाना एक मिनट हुण मौसम जिहड़ा आ चेंज हो चला बत चढ़दा मौसम आ चला आ रुख जालू होए पए आ ते बहुत ही सोहने लगते हैं पहाड़ जिदा मतलब एक रंग जहा बन गया है जिदा बिच डिफरेंट डिफरेंट रंग बन गया बिच ते बहुत वधिया आ छोटी जी लागो आ इत्थे इत्थे लागे एक पार्किंग भी आ कई बार मैं रुकिया भी इत्थे बाकी ये रोड जिहड़ा हैगा हुणे सीधा तोरीनो नूं जाणा वांगा तो आप जो इटली नहीं जाना तुम फ्रांस के किसी भी हिस्से जाने जो वापसी करते हैं ना मैं अगे भी करी कहना जो बोर्ड उन्होंने ना लिखा जो जितों को बोर्ड शुरू हो जाते होने तो बंद बड़ी खुशी होती बंदा कहता यार घर चली जाए जिदा हम मुलैन तोरीनो लिखा हुआ इतने तो बंदा कहता भी चल हम जावे घर जाके मिलते गिलते हैं फैमिली सारे बहुत घेंट आ जरा रोड आ मतलब बहुत ऑसम रोड आ मैनू बहुत प्यार से रोड आले दुआले जरा ना व्यू बड़ा छत आ जो कह रहे बहुत घेंट ओके जी मिलते थानू फिर टनल के कोल जाके लो जी आप जाना इटली थानू मैं दिखाना कि ट्रक कितने तक सीधा लगा ओ ट्रक जो दे हूँ थानू ओ देखो घटो घटे 5 किलोमीटर का रस्ता है उत्थे तक गांह तक फीले लगा है टनल के लागे तो यार कि टाइम जावे कि टाइम पहुंचेंगे पिछे भी गड्डियां आ जानियां ओ थले पैंदा मोदाणी शहर इत्थे आपां सुते ही राती कल चलो दे दिया की बंदा ओके जी सामने का किला जहा बनया है पता नहीं की चीज आ जड़ा ना मैं कई बार देखता हूं पहाड़ी के उत्ते बनया कि बंदा जाए तो हो गया वे है कि सिस्टम है बाकी ट्रैफिक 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 हो ही पई है जान दो अज जाने दो मैनू इटली तुर पिया यार
चल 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 लैवी मित्रों अज तुहानू एक होर गल दसांगे जिदा आपां इदां चढ़ाई ते होईए फिर किदां आपां कामियन कंट्रोल करीदा है मैं तुहानू दसदा वी हिसाब दा पहुंच गए थोड़ी जी दूरी रख लैनी अगले कामियन तो फ्रेनो मानो लाती ओके जी ठीक होगी तुम जो तुरूंगा फिर उदू मैं वीडियो बनाऊंगा तुम दसदा किले के आप होर नजदीक आ गए आवेंगे आवेंगे कोई नहीं कि गड्डी से आए हूँ साढ़े तो टाइम नहीं ओके जी लैवी दोस्तों जिदा हम ट्रक शुरू हो गए ना तुरने आप करना ब्रेक मैं नप ली आ फ्रेनो मानो बंद की थी आ हिल एक्टिव ऑन कर देना ये तो आ जाता हूँ कि ता हिल एक्टिव जरा ऑन हो गया और मार्चा पाया आ गया ऑन हो गया हूँ तुम प्यानो प्यानो रेस देनी बस इन्हें अपने आप तुर पैना ट्रक ने तो यह फायदा होंगे कि जिदा ट्रैक जोड़ा है वो बैक नहीं जाता है चढ़ाई उत्ते पर एक गल भी आ कि इनू जिदा बहुता टाइम भी एक्टिव नहीं रखी जाता मैं तो बस जिदा माड़ा जहा तोर लिया नाल ही संत स्कैचो करता बस बंद क्योंकि इदा नहीं है तुम थोड़ा जहा तोर लिया फिर रोक लिया पिछे ना डिगे वह माड़ा जहा सिर्फ आसरा करता है इनू कंटिन्यू ना इदा लंबा टाइम यूज करो मतलब फिर वह नहीं सही हों फ्रेनो फ्रूनो खराब हो जाती है बस ये है कि जिदा ਤੁਹਾਡਾ ਕਾਮਯਨ ਪਿੱਛੇ ਨੂੰ ਨਹੀਂ ਡਿੱਗੂਗਾ ਮਤਲਬ ਪਿੱਛੇ ਨੂੰ ਬੈਕ ਨਹੀਂ ਆਊਗਾ ਮੋਰ ਨੂੰ ਹੀ ਅੱਗੇ ਨੂੰ ਵਧੂਗਾ ਕਾਮਯਨ ਇੱਦਾਂ ਹੋ ਜਾਂਦਾ ਹਿਸਾਬ ਤਾਂ ਅਤੇ ਜੇ ਤੁਸੀਂ ਮੰਨ ਲਓ ਇਹਨੂੰ ਐਕਟਿਵ ਰੱਖਿਆ ਹੈ ਅਤੇ ਫਿਰ ਤੁਸੀਂ ਜਿੱਥੇ ਵੀ ਰੋਕਣਾ ਇਹਨੇ ਆਪਣੇ ਆਪ ਹੀ ਬ੍ਰੇਕ ਲਾ ਦੇਣੀ ਅਪਲਾਈ ਕਰ ਦੇਣੀ ਅਤੇ ਪਰ ਮੈਂ ਤੁਹਾਨੂੰ ਫਿਰ ਕਿਤੇ ਦੁਬਾਰਾ ਕਹਿੰਦਾ ਵੀ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇਹਦੇ 'ਤੇ ਡਿਪੈਂਡ ਰਹਿਣ ਜਿੱਦਾਂ ਹੁਣ ਤੁਹਾਨੂੰ ਦੱਸਦਾ ਫਿਰ ਐਕਟਿਵ ਕੀਤਾ ਦੇਖਿਓ ਆਹ ਦੇਖੋ ਹੁਣ ਜਿੱਦਾਂ ਆਪਾਂ ਇੱਥੇ ਰੋਕ ਲਿਆ चलावांगे ओके जी ਹਾਂਜੀ ਵੀ ਮਿੱਤਰੋ ਆਪਾਂ ਆ ਗਏ ਜੇ ਇਟਲੀ ਇਟਲੀ 'ਚ ਰਹਿੰਦੇ ਹਾਂ ਨਜ਼ਾਰੇ ਫੁੱਲ ਲੈਂਦੇ ਹਾਂ ਅਤੇ ਉਸ਼ੀਤਾ ਓਬਲੀਗਾਟੋਰੀ ਓ ਮਾਮਾ ਮੀਆ ਇਹਦਾ ਮਤਲਬ ਇੱਥੇ ਕੋਈ ਚੱਕਰ ਹੋਇਆ ਆ ਹਿਸਾਬ ਦਾ करते पे आ बंद लै भी मित्रों देखिया ऐतकी इधर न करके कि जो बंदा खिलार ना हो ट्रक वाला इन्होंने तो इदा लगे करना जे मैनू इतने लभ जाए कोई परकेजो तो रब तेरा भला करे भी करिए बंताली मिनट रिपोजो नाले एक मारीे कफे होर ता कि फिर घंटा डेढ़ काम चलावे यार बाई बंद करी तो मड़ी तो की ब्रो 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 चढ़ जा शिरा शिरा चढ़ जा ताकि मड़ी जी लाला लाला भी रहा ग्रासी तेरा भरा बहुत बहुत ग्रासी तेरा सोने लो भी मित्रों आप हूँ करांगे इत्थे रिपोजो 45 मिनट उस तो बाद फिर देखते हैं भी किदा पूरा सिस्टम ओके जी टनल दे कोल इटली वाला पार ते ओ हैगी आ टनल आ खड़ा अपना कामियन ते आ आपां जिहड़ा लाया सीगा नवां इहदे अंदर ट्रकर घैंट लगता पूरा कराने जगमग अज फिर पूरी ओके जी चलते हैं कफे शफे पीने हूँ हाँ जी भी दोस्तों
ਆਪਾਂ ਪਹੁੰਚ ਗਏ ਆ ਤੋਰੀਨੋ। ਟਾਈਮ ਤਾਂ ਹੋਇਆ ਅਜੇ 7:15 ਪਰ ਹਨੇਰਾ ਬਹੁਤ ਪੈ ਗਿਆ, ਦਿਨ ਚੇਂਜ ਹੋ ਗਏ। ਅਲੋਰਾ ਤੇ ਹੁਣ ਆਪਾਂ ਮੁੜਾਂਗੇ ਚੈਂਸੇ ਨੂੰ ਤੇ ਆਪਣੇ ਕੋਲ ਗਵੀਦਾ ਰਹਿ ਗਿਆ ਆ ਸੋਲੋ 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 ਦੂਏ ਹੋਰ ਜਾਣੀ ਕਿ 10 ਵਜੇ ਤੱਕ ਆਪਾਂ ਰੋਕਾਂਗੇ ਟਰੱਕ, ਰੋਕ ਕੇ ਫਿਰ ਸਵੇਰੇ ਤੁਰਾਂਗੇ ਨਵਲਾਰੇ ਜਾਣਾ ਸਕਾਰੀ ਕੋ ਕਰਨ, ਪ੍ਰਵਾਹ ਕਰਾਂਗੇ ਜੇ ਉੱਥੇ ਸਕਾਰੀ ਕੋ ਹੋ ਗਿਆ ਕਿਉਂਕਿ ਫਿਰ ਕਰਕੇ ਹੀ ਜਾਵਾਂਗੇ, ਦੇਖਦੇ ਹਾਂ। ਓਕੇ ਜੀ, ਮਿਲਦੇ ਤੁਹਾਨੂੰ ਨੈਕਸਟ। ਦੇਖੋ ਬਾਹਰ ਦਾ ਕੀ ਹਿਸਾਬ ਦਾ ਬਣਿਆ ਪਿਆ, ਠੰਡ ਬਹੁਤ ਹੋ ਗਈ। ਓਕੇ ਜੀ, ਮਿਲਦੇ ਨੈਕਸਟ। ਤਰਤੋਨੇ ਪਰ ਤੁਹਾਨੂੰ ਪਤਾ ਇਟਲੀ 'ਚ ਪਾਰਕਿੰਗ ਦੀ ਬਹੁਤ ਪ੍ਰੋਬਲਮ ਹੈ, ਇਸ ਗੱਲੋਂ ਇਟਾਲੀਆ 'ਚ ਕੰਮ ਬਹੁਤ ਕਦੀਨ ਵਾਲਾ ਕਿਉਂਕਿ ਇੱਥੇ ਇਹਨਾਂ ਕੋਲ ਪਾਰਕਿੰਗਾਂ ਨਹੀਂ ਹੈਗੀਆਂ। ਇਟਲੀ ਦੇ ਵਿੱਚ ਜੇ ਤੁਸੀਂ ਟਾਈਮ ਤੋਂ ਲੇਟ ਆ, ਮਤਲਬ ਜੇ ਤੁਸੀਂ ਪਹਿਲਾਂ ਨਹੀਂ ਵਿਹਲੇ ਹੋਏ ਸ਼ਾਮਾਂ ਨੂੰ, ਤਾਂ ਤੁਹਾਨੂੰ ਪਾਰਕਿੰਗ ਨਹੀਂ ਲੱਭਦੀ ਆਟੋਸਟਰਾਦੇ 'ਤੇ, ਇਸ ਗੱਲੋਂ ਇਟਲੀ ਸਹੀ ਨਹੀਂ ਹੈਗਾ ਡਰਾਈਵਿੰਗ ਲਈ। ਇਹ ਇੱਕ ਕੋਜ਼ਾ ਬਹੁਤ ਭੈੜਾ ਵਾ ਕਿਉਂਕਿ ਇਹਨਾਂ ਕੋਲ ਪਾਰਕ ਨਹੀਂ ਹੈਗੇ। ਹੁਣ ਤੁਰਤੋਨੇ ਰੁਕੇ ਹਾਂ ਪਿਜ਼ੋਲਾ ਦੀ ਸੋਸਤਾ ਦੇ ਉੱਪਰ ਆ, ਹੁਣ ਸੋਸਤਾ ਕਰਨਾ ਪੈਣਾ 9 ਘੰਟੇ। ਕੋਈ ਨਹੀਂ, ਫਿਰ ਕੀ ਆਪਾਂ ਲਾ ਕੇ ਹੀਟ ਸੋ ਜਾਣਾ ਇੱਥੇ ਹੁਣੇ। ਓਕੇ ਜੀ, ਮਿਲਦੇ ਵੀ ਤੁਹਾਨੂੰ ਸਵੇਰੇ ਅਤੇ ਬਾਹਰ ਮੈਂ ਤੁਹਾਨੂੰ ਮਰਾਉਣਾ ਝਾਤੀ ਮਾੜੀ ਜੀ। ਚਲੋ ਠੀਕ ਆ ਜੀ, ਗੁੱਡ ਨਾਈਟ, ਮਿਲਦੇ ਜੀ ਸਵੇਰੇ ਤੁਹਾਨੂੰ। ਗੁੱਡ ਮਾਰਨਿੰਗ ਜੀ, ਦਿਨ ਗਿਆ ਏ ਚਾੜ ਅਤੇ ਆਪਾਂ ਲੱਗਿਆ ਟੋਟਲ ਅਤੇ ਸਵੇਰ ਦਾ ਟਾਈਮ ਹੋ ਗਿਆ 6:30 ਦਾ, ਅੱਧਾ ਘੰਟਾ ਲੇਟ ਹੋ ਗਿਆ, ਅਲਾਰਮ ਵੱਜ ਵੀ ਗਿਆ ਪਰ ਜਾਗ ਹੀ ਨਹੀਂ ਆਈ। ਅਤੇ ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਨੈਕਸਟ ਰੋਡ 'ਤੇ। ਮਾਰਦਾ ਕਰੀ ਲਿਸ਼ਕਾ ਕੰਗ ਫਿਰ ਆਪਾਂ ਆ ਗਏ ਸੀ 12ਵਾਂ ਆਟੋਗ੍ਰੇਲ 'ਤੇ, ਹੁਣ ਆਪਾਂ ਮਾਰਾਂਗੇ ਮਾੜੀ ਮਾੜੀ ਟਰੱਕ 'ਤੇ ਨਿਗਾਹ ਅਤੇ ਤੁਰੀਏ, ਕਫੇ ਕੁਫੇ ਲਈ ਪੀ ਅਤੇ ਨਿਕਲੀਏ ਇੱਥੋਂ, ਹੁਣ ਚੱਲੀਏ ਨਵਲਾਰੇ। ਪ੍ਰੋਗਰਾਮ ਆਪਣਾ ਇੱਦਾਂ ਆ, ਸਾਨੂੰ ਦੱਸ ਦੇ ਟਰੱਕ 'ਚ ਬੈਠ ਗਏ ਜੀ। ਵੀ ਦੋਸਤੋ, ਸਵੇਰ ਗਈ ਹੈ ਚਾੜ, ਟਾਈਮ ਹੋ ਗਿਆ 8:30 ਦਾ, 20 ਮਿੰਟ ਦਾ ਰਿਪੋਜ਼ੋ ਲਿਆ ਇੱਥੇ
ਕਾਫੇ ਵਗੈਰਾ ਪੀਤੀ ਬਾਰਵਾਂ ਤੇ ਗੱਲ ਇੱਦਾਂ ਆ ਕਿ ਨਵਲਾਰੇ ਲਾਉਣੀ ਆ ਮੱਕੀ ਹੁਣ ਪਤਾ ਨਹੀਂ ਉਹ ਖੁੱਲ੍ਹੇ ਹੋਣਗੇ ਕਿ ਨਹੀਂ ਹੈ ਤਾਂ ਛਤਾਲਾ ਜਿਹਾ ਹੀ ਆ ਮੈਂ ਪਹਿਲਾਂ ਵੀ ਗਿਆ ਸੀ ਉੱਥੇ ਆਪਣੇ ਇੰਡੀਅਨ ਵੀਰ ਵੀ ਕੰਮ ਕਰਦੇ ਆ ਭਰਾ ਤੇ ਦੇਖਦੇ ਹਾਂ ਜਾਂਦੇ ਹਾਂ ਜੇ ਤਾਂ ਅੱਜ ਲਵਾ ਲੈਂਦੇ ਆ ਤਾਂ ਵਧੀਆ ਗੱਲ ਆ ਕਿਉਂਕਿ ਜੇ ਤੁਸੀਂ ਸਾਬਤ ਹੋ ਕੁਝ ਵੀ ਸਕਾਰੀ ਕੋ ਕਰਦੇ ਆ ਤਾਂ ਤੁਹਾਨੂੰ ਫਿਰ ਮਾਲਕ ਕੋਈ ਨਾ ਕੁਝ ਦੇ ਦਿੰਦੇ ਆ ਇਸ ਕਰਕੇ ਮੈਨੂੰ ਵੀ ਕੋਸ਼ਿਸ਼ ਰਹੂਗੀ ਜੇ ਅੱਜ ਸਕਾਰੀ ਕੋ ਹੋ ਜਾਂਦਾ ਵਾ ਲੰਘਣਾ ਤਾਂ ਹੈ ਹੀ ਆ ਕੋਲ ਦੀ ਇੱਥੋਂ ਤਾਂ ਚਲੋ ਕੋਈ 40-50 ਬਣਾ ਜਾਈਏ ਤੇ ਦੇਖਦੇ ਹਾਂ ਬਾਈ ਹੁਣ ਓਕੇ ਜੀ ਮਿਲਦੇ ਤੁਹਾਨੂੰ ਨੈਕਸਟ ਫਿਰ ਤੁਹਾਨੂੰ ਦੱਸਦੇ ਹਾਂ ਕੀ ਹਿਸਾਬ ਕਿਤਾਬ ਹੈ पर अज कहिंदा उत्थे नहीं सकारी को करना मर कोले दी सकारी को करना है ओके देखते हैं भी किदा होना काम ही हूँ आप चेंज कर देना फोन आया है हले कामयून जरा इन चेंज कर देना दूसरे कामयून जो अपना सारा समान जो शिफ्ट कर देना है इनू अही जो है मैनू तो करता काम कर दे मालका ने जो दूसरा एक होर कामयून है वो हूँ आप जीरो करना कोशिश करनी अज आप अपना सारा जो समान चक लेना है ओके जी मिलते हैं तुम नैक्सट ਸਕਾਰੀ ਕੋ ਨਹੀਂ ਕੀਤੀ ਬਾਕੀ ਆਪਾਂ ਸਕਾਰੀ ਕੋ ਕਰਾਂਗੇ ਮਰ ਕੋਲੇ ਕਿਉਂਕਿ ਹੁਣ ਫੈਸਲਾ ਆ ਸੋਮਵਾਰ ਦੀ ਆਪਾਂ ਨੂੰ ਛੁੱਟੀ ਆ ਅਤੇ ਅੱਜ ਸਵੇਰ ਦੇ 9 ਵੱਜ ਗਏ ਆ ਸ਼ਨੀਵਾਰ ਦੇ ਅਤੇ ਹੁਣ ਆਪਾਂ 10 ਵਜੇ ਤੱਕ ਘਰ ਚੱਲ ਜਾਣਾ 10:30 ਵਜੇ ਤੱਕ ਕਾਮੇ ਹਲਾਰ ਕੇ ਸਮਾਨ ਸਮੂਨ ਆਪਣਾ ਲੈ ਕੇ ਅਤੇ ਫਿਰ ਆਪਾਂ ਤੁਹਾਨੂੰ ਮਿਲਾਂਗੇ ਨੈਕਸਟ ਅਗਲੇ ਕਿਸੇ ਵੀਡੀਓ 'ਚ ਨੈਕਸਟ ਅਗਲੇ ਸਿੱਟੀ ਮਾਣੇ जरा ट्रैकिंग का आप ब्लॉग पावे तो बाकी जी आप गलबात इस वीडियो मेन की इलीगल तौर पर जे आप पतेंद्या पिछे भजते हैं वो तो थोड़ा परहेज करो थोड़ा बहुत मेहनत कर लो कोई एड्डी गलबात नहीं हैगी बंदे का हल हो जाता मसला जो तारी इंपोर्टेंट यह होंगे भी तुम सोच लिया करना वा फिर हो जाता वा सो इस करके इलीगल तौर पर कदे भी इदा की चीज़ मगर ना भजो वाल तुम होर ज़्यादा चक्कर पै सकते हैं इस करके ओके जी मिलते फिर तुम नैक्सट वीक अगले ट्रिप पर